Know that they ride or die. I keep boys by my side. Know that they ride or die. I keep boys by my side. ਹਾਂਜੀ ਸਵਾਗਤ ਹੈ ਸਭ ਦਾ ਅਰਬਨ ਗੇਮਿੰਗ ਚੈਨਲ ਦੇ ਉੱਤੇ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਇੱਕ ਵਧੀਆ ਟੈਸਟ ਸਿਵਲ ਵਾਲਿਆਂ ਲਈ ਲੈ ਕੇ ਆਇਆ, ਸਿਵਲ ਤੇ ਆਰਕੀਟੈਕਟ ਵਾਲਿਆਂ ਲਈ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜਿਹੜੇ ਇਸ ਚੈਨਲ ਉੱਤੇ ਨਵੇਂ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਤਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਹਿਣਾ ਚਾਹੂੰਗਾ ਜਿਨ੍ਹਾਂ ਦਾ ਐਡਮਿਟ ਕਾਰਡ ਡਾਊਨਲੋਡ ਹੋ ਗਿਆ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ, ਤੇ ਜਿਨ੍ਹਾਂ ਨੇ ਆਪਣਾ ਸਟੇਸ਼ਨ ਦੱਸਤਾ ਆਪਾਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸ ਦਾਂਗੇ ਤੁਹਾਡੇ ਨਾਲ ਕਿਹੜੇ ਸਟੂਡੈਂਟ ਨੇ ਜਿਹੜੇ ਜਾ ਰਹੇ ਨੇਗੇ, ਤੇ ਜਿਨ੍ਹਾਂ ਦਾ ਪਹਿਲਾਂ ਪੇਪਰ ਹੋ ਗਿਆ ਉਹ ਅੱਗੇ ਆਪਾਂ ਨੂੰ ਦੱਸ ਦੇਣਗੇ ਵੀ ਕੀ ਪੁੱਛਿਆ ਸੀ, ਕਿੱਦਾਂ ਪੇਪਰ ਸੀਗਾ, ਤੇ ਆਪਾਂ ਉਹ ਤੋਂ ਅਗਲੀ ਸ਼ਿਫਟ ਵਾਲਿਆਂ ਨੂੰ ਵੀ ਉਸ ਬਾਰੇ ਦੱਸ ਦਾਂਗੇ ਵੀ ਕਿੱਦਾਂ ਤੁਹਾਨੂੰ ਪ੍ਰਪੇਅਰ ਰਹਿਣਾ। ਤਾਂ ਜਿਹੜੇ 19 ਨੇ ਉਹਨਾਂ ਨੂੰ ਵੀ ਸਾਰਾ ਪਤਾ ਚੱਲ ਜਾਊਗਾ ਵੀ ਕਿੱਦਾਂ ਕੀ ਪੇਪਰ ਦਾ ਹਿਸਾਬ ਹੈ। ਤਾਂ ਸਾਰੇ ਜਣੇ ਇਸ ਚੈਨਲ ਦੇ ਨਾਲ ਬਣੇ ਰਹੋ, ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਵੀਡੀਓ ਨੂੰ ਵਿਊ ਕਰ ਰਹੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇਗੇ। ਤਾਂ ਅੱਜ ਦੀ ਇਹ ਵੀਡੀਓ ਦਾ ਟੈਸਟ ਵੀ ਆਪਾਂ ਸਿਰਫ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ, ਤੇ ਮੈਨੂੰ ਟੈਲੀਗ੍ਰਾਮ 'ਤੇ ਉਹ ਮੈਸੇਜ ਕਰ ਸਕਦੇ ਹਨ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੇ ਮੈਂ ਉਹਨਾਂ ਨੂੰ ਇਹ ਟੈਸਟ ਭੇਜ ਦੂँਗਾ। ਤਾਂ ਇਹ ਟੈਸਟ ਹੈਗਾ ਇੱਕ ਵਾਟਰ ਟੈਂਕ, ਤੁਹਾਨੂੰ ਮੈਂ ਇਹਦੀ ਪੂਰੀ PDF ਪ੍ਰੋਵਾਈਡ ਕਰ ਦੂँਗਾ। ਤੁਹਾਨੂੰ ਇਹਦੇ ਰਿਲੇਟਡ ਤੁਹਾਨੂੰ ਮੈਂ ਕੁਐਸਚਨ ਪੁੱਛੇ ਹੋਏ ਨੇਗੇ, ਉਹ ਤੁਸੀਂ ਦੱਸਣੇ ਨੇਗੇ ਤੇ ਟਰਾਈ ਕਰਨੇ ਆ ਇਹ 1 ਘੰਟੇ ਦੇ ਅੰਦਰ ਬਣਾਉਣ ਦੀ। ਤੇ ਜਿਨ੍ਹਾਂ ਦੇ ਐਡਮਿਟ ਕਾਰਡ ਡਾਊਨਲੋਡ ਨਹੀਂ ਹੋਏ ਉਹ ਚਿੰਤਾ ਨਾ ਕਰੋ, ਸਾਈਟ ਅੰਡਰ ਵਰਕਿੰਗ ਆ, ਅਫੀਸ਼ੀਅਲ ਸਾਈਟ ਨਾਲ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਰਕੇ ਤੁਹਾਡੇ ਐਡਮਿਟ ਕਾਰਡ 'ਤੇ ਅਸੈਸਡ ਡਿਨਾਈਡ ਲਿਖਿਆ ਆ ਰਿਹਾ। ਤੇ ਜਿਨ੍ਹਾਂ ਦੇ ਪੇਮੈਂਟ ਵਾਲੀ ਆਪਸ਼ਨ ਆ ਰਹੀ ਹੈ ਤਾਂ ਉਹਨਾਂ ਦਾ ਪੇਪਰ ਨਹੀਂ ਲੈਣਗੇ ਇਹ PSSSB ਵਾਲੇ, ਕਿਉਂਕਿ ਉਹਨਾਂ ਦੇ ਨੰਬਰ 48 ਤੋਂ ਥੱਲੇ ਸੀਗੇ ਸ਼ਾਇਦ, ਤਾਂ ਉਹਨਾਂ ਦਾ ਪੇਪਰ ਨਹੀਂ ਹੋਣਾ। ਤਾਂ ਜਿਨ੍ਹਾਂ ਦੇ ਨੰਬਰ ਹੈਗੇ ਨੇ ਤੇ ਅਸੈਸਡ ਡਿਨਾਈਡ ਆ ਰਿਹਾ ਉਹ ਥੋੜ੍ਹਾ ਜਿਹਾ ਸਬਰ ਕਰ ਲਓ, ਅੱਜ ਜਾਂ ਕੱਲ੍ਹ 'ਚ ਸਾਈਟ ਚੱਲ ਪਊਗੀ ਤਾਂ ਤੁਸੀਂ ਈਜ਼ੀਲੀ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਤਾਂ ਜਿਹੜੇ ਇਸ ਚੈਨਲ 'ਤੇ ਬਣੇ ਹੋਏ ਨੇਗੇ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਤਾਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਭੇਜ ਦਿਓ, ਮੈਂ ਤੁਹਾਨੂੰ ਇਹ ਟੈਸਟ ਪ੍ਰੋਵਾਈਡ ਕਰ ਦੂँਗਾ। ਤੇ ਇਸ ਡਰਾਇੰਗ ਦੇ ਥੱਲੇ ਵੀ ਮੈਂ ਤੁਹਾਨੂੰ 1-2 ਪ੍ਰੈਕਟਿਸ ਡਰਾਇੰਗਸ ਦਿੱਤੀਆਂ ਨੇਗੀਆਂ ਮਕੈਨੀਕਲ ਦੀਆਂ, ਉਹ ਪੂਰੀਆਂ ਕਰਕੇ ਦੇਖਿਓ। ਜੇ ਤੋਂ ਬਣ ਗਿਆ ਬਹੁਤ ਵਧੀਆ ਗੱਲ ਹੈ, ਜੇ ਤੋਂ ਨਹੀਂ ਬਣੀਆਂ ਤਾਂ ਆਪਾਂ ਤੁਹਾਨੂੰ ਪ੍ਰੈਕਟਿਸ ਕਰਾਵਾਂਗੇ। ਇਹ ਡਰਾਇੰਗ ਵੀ ਇੰਪੋਰਟੈਂਟ ਹੈ, ਇਹ ਵੀ ਆ ਸਕਦੀ ਹੈ, ਤੇ ਜੇ ਤੋਂ ਬਣ ਗਈ ਇਹ ਠੀਕ ਹੈ, ਨਹੀਂ ਫਿਰ ਰਾਤ ਨੂੰ ਮੈਂ ਤੁਹਾਨੂੰ ਇਹਦੀ ਪ੍ਰੈਕਟਿਸ ਕਰਾਊਂਗਾ। ਤਾਂ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਬਣੇ ਰਹੋ ਅਰਬਨ ਗੇਮਿੰਗ ਚੈਨਲ ਦੇ ਨਾਲ। ਅੱਜ ਦੀ ਵੀਡੀਓ ਵਿੱਚ ਆਹੀ ਸੀ, ਤੇ ਜਿਨ੍ਹਾਂ ਦੇ ਵੀ ਉਹ ਡਾਊਟ ਸੀਗੇ ਉਹ ਮੈਨੂੰ ਆਪਣੀਆਂ ਡਰਾਇੰਗਸ ਭੇਜ ਦਿਓ ਤੇ ਮੈਂ ਤੁਹਾਡੇ ਉਹ ਡਾਊਟਸ ਕਲੀਅਰ ਕਰ ਦੂँਗਾ, ਤੇ ਕੀ ਡਾਊਟ ਹੈ ਮੈਨੂੰ ਉਹ 'ਚ ਦੱਸ ਦਿਓ। ਵੀ ਬਹੁਤ ਲੋਕਾਂ ਦਾ ਡਾਊਟ ਸੀਗਾ ਵੀ ਇਹ ਬਣ ਨਹੀਂ ਰਹੀ, ਤਾਂ ਇਹਦੀ ਵੀ ਆਪਾਂ ਤੁਹਾਨੂੰ ਪੂਰੀ ਦੀ ਪੂਰੀ ਵੀਡੀਓ ਲੈ ਕੇ ਆਵਾਂਗੇ ਵੀ ਆਹ ਕਿੱਦਾਂ ਬਣਾਉਣੀ ਹੈ। ਤਾਂ ਪਹਿਲਾਂ ਤੁਸੀਂ ਟਰਾਈ ਕਰੋ, ਫਿਰ ਮੈਂ ਤੁਹਾਨੂੰ ਇਹ ਦੱਸੂँਗਾ। ਧੰਨਵਾਦ। Know that they ride or die. I keep boys by my side. Know that they ride or die. I keep boys by my side. Day we hustle, but the night we